हाँ जी, सत श्री अकाल जी साਰਿਆਂ ਨੂੰ। सो दिस इज़ सोनू गुप्ता फिटनेस यूट्यूब चैनल और नवे सबसक्राइबर ਜਿਹੜੇ ਸਾਡੇ ਨਾਲ ਜੁੜ ਰਹੇ ਆ ਉਹਨਾਂ ਦਾ ਵੈਲਕਮ ਆ ਜੀ ਸੋਨੂ ਗੁਪਤਾ ਫਿਟਨੈਸ यूट्यूब ਚੈਨਲ ਦੇ ਉੱਤੇ। ਔਰ ਤੁਸੀਂ ਸਾਰੇ ਮੇਰੀ ਫੈਮਿਲੀ ਆ, ਠੀਕ ਹੈ ਜੀ। ਔਰ ਆਪਾਂ ਰਲ ਮਿਲ ਕੇ ਇਸ ਫੈਮਿਲੀ ਨੂੰ ਹੋਰ ਵੱਡਾ ਕਰਨਾ। ਤੇ ਮੈਨੂੰ ਪਤਾ ਤੁਸੀਂ ਬਹੁਤ ਜ਼ਬਰਦਸਤ ਸਾਰੇ ਜਣੇ ਹੈਗੇ ਆ ਔਰ ਤੁਸੀਂ ਜੋ ਮੈਂ ਕਹਿ ਰਿਹਾ ਤੁਸੀਂ ਬਿਲਕੁਲ ਪ੍ਰੂਵ ਕਰ ਦੇਣਾ ਬਿਕੋਜ਼ ਯੂ ਆਰ ਦਾ ਬੈਸਟ, ਠੀਕ ਹੈ ਨਾ। ਤੇ ਲੈਟਸ ਗੋ। ਗੁਰੂ ਪ੍ਰਸ਼ਾਦਮ ਦੀ ਟੈਬਲੇਟ ਸੈਕਸ਼ਨ ਸੀਰੀਜ਼ ਦਾ ਐਪੀਸੋਡ ਜਿਹੜਾ ਹੈਗਾ ਉਹ ਆ ਰਿਹਾ ਜੀ ਅਗਲਾ। ਅੱਜ ਆਪਾਂ ਗੱਲ ਕਰਾਂਗੇ ਨੈਕਸਟ ਲਾਸਟ ਅਸੀਂ ਥੋੜ੍ਹਾ ਤੁਹਾਨੂੰ ਰਿਵਾਈਜ਼ ਕਰਾ ਦਈਏ। ਵੈਸੇ ਤੁਹਾਨੂੰ ਪਤਾ ਹੀ ਹੈ ਕਿ ਚੰਦਰ ਪ੍ਰਭਾ ਬੱਟੀ 'ਤੇ ਆਪਾਂ ਗੱਲ ਕੀਤੀ ਸੀ, ਠੀਕ ਹੈ ਜੀ। ਔਰ ਜਿਹੜੇ ਮੈਂ ਬਾਰ-ਬਾਰ ਔਰ ਕਈ ਵਾਰ ਕਹਿ ਚੁੱਕਾ ਕਿ ਜਿੰਨੇ ਵੀ ਆਪਣੇ ਨਵੇਂ ਵਿਊਵਰਸ ਜੁੜ ਰਹੇ ਆ, ਸਬਸਕ੍ਰਾਈਬਰ ਜੁੜ ਰਹੇ ਆ, ਉਹ ਪਲੀਜ਼ ਗੁਰੂ ਪ੍ਰਸ਼ਾਦਮ ਦੀ ਟੈਬਲੇਟ ਸੈਕਸ਼ਨ ਸੀਰੀਜ਼ ਨੂੰ ਸ਼ੁਰੂਆਤ ਤੋਂ ਦੇਖੋ ਤਾਂ ਕਿ ਤੁਹਾਨੂੰ ਪਤਾ ਲੱਗ ਸਕੇ। ਅੱਜ ਜੋ ਹੋਊਗਾ ਗੱਲਬਾਤ ਹੋਊਗੀ ਤੁਹਾਨੂੰ ਪਤਾ ਹੀ ਹੋਊਗੀ, ਪਤਾ ਲੱਗ ਹੀ ਜਾਣੀ ਹੈ। ਬਟ ਜੋ ਮੈਂ ਪਹਿਲਾਂ ਟੈਬਲੇਟ ਸੈਕਸ਼ਨ ਸੀਰੀਜ਼ ਜਾਂ ਹੋਰ ਮੈਂ ਕਿੰਨੀਆਂ ਵੀਡੀਓਜ਼ ਤੁਹਾਨੂੰ ਬਣਾਈਆਂ ਆ, ਦਿਖਾਈਆਂ ਆ ਗੁਰੂ ਪ੍ਰਸ਼ਾਦ ਨਾਲ ਰਿਲੇਟਡ, ਉਹ ਤੁਸੀਂ ਜ਼ਰੂਰ ਦੇਖੋ ਤਾਂ ਕਿ ਤੁਹਾਡੀ ਨੌਲੇਜ ਵਿੱਚ ਹੋਰ ਜ਼ਿਆਦਾ ਜ਼ਬਰਦਸਤ ਵਾਧਾ ਹੋ ਸਕੇ। ਵੈਸੇ ਤਾਂ ਤੁਸੀਂ ਲੋਕ ਬਹੁਤ ਹੀ ਇੰਟੈਲੀਜੈਂਟ ਆ, ਤੁਹਾਨੂੰ ਸਭ ਕੁਝ ਪਤਾ ਹੀ ਆ, ਬਟ ਫਿਰ ਵੀ ਤੁਸੀਂ ਜ਼ਰੂਰ ਦੇਖੋ। ਸ਼ਾਇਦ ਤੁਹਾਨੂੰ ਕੋਈ ਗੱਲ ਇੱਦਾਂ ਦੀ ਨਾ ਪਤਾ ਹੋਵੇ ਜਿਹੜੀ ਕਿ ਮੇਰੇ ਥਰੂ ਤੁਹਾਨੂੰ ਪਤਾ ਲੱਗ ਜਾਵੇ। ਸੋ ਵੈਸੇ ਤੁਹਾਨੂੰ ਸਭ ਕੁਝ ਪਤਾ ਹੀ ਹੈ। ਸੋ ਅੱਜ ਆਪਾਂ ਗੱਲ ਕਰਾਂਗੇ ਜੀ ਕਫ ਐਂਡ ਕੋਲਡ। ਕਫ ਐਂਡ ਕੋਲਡ ਨਾਮ ਦੀ ਇੱਕ ਟੈਬਲੇਟ ਆਉਂਦੀ ਹੈ ਗੁਰੂ ਪ੍ਰਸ਼ਾਦ ਦੇ ਵਿੱਚ, ਜਿਹਨਾਂ ਨੂੰ ਪਤਾ ਹੋਵੇ। ਅਤੇ ਅੱਜ ਅਸੀਂ ਗੱਲ ਕਰਾਂਗੇ ਕਿ ਕੀ ਹੈ ਇਹ ਕਫ ਐਂਡ ਕੋਲਡ ਗੁਰੂ ਪ੍ਰਸ਼ਾਦ ਦੀ ਟੈਬਲੇਟ ਔਰ ਉਹਦੇ ਗੁਣ ਕੀ ਹੈ ਜੀ, ਅਤੇ ਉਹਨੂੰ ਆਪਾਂ ਯੂਜ਼ ਕਿੱਦਾਂ ਕਰਨਾ, ਠੀਕ ਹੈ ਜੀ। ਸੋ ਹਰ ਪ੍ਰਕਾਰ ਦੀ ਖਾਂਸੀ ਵਿੱਚ ਇਹ ਫਾਇਦੇਮੰਦ ਹੈ ਜੀ, ਠੀਕ ਆ। ਹਰ ਪ੍ਰਕਾਰ ਦੀ ਖਾਂਸੀ, ਜਿੱਦਾਂ ਕਿ ਜਿਸ ਖਾਂਸੀ ਵਿੱਚ ਸਾਨੂੰ ਖਾਂਸਦੇ ਕਈ ਵਾਰੀ ਪੇਸ਼ੈਂਟ ਨੂੰ ਬਲੱਡ ਵੀ ਆ ਜਾਂਦਾ, ਠੀਕ ਹੈ ਜੀ। ਔਰ ਖੰਘਦੇ ਪਿਆਸ ਲੱਗਦੀ ਆ ਜਾਂ ਬੇਹੋਸ਼ ਵੀ ਹੋ ਜਾਂਦਾ, ਉਸ ਹਾਲਤ ਵਿੱਚ ਇਹ ਜਿਹੜਾ ਹੈਗਾ ਯੋਗ ਜਿਹੜਾ ਹੈਗਾ ਇਹ ਫਾਇਦੇਮੰਦ ਆ, ਠੀਕ ਹੈ ਜੀ। ਦੇਖੋ ਕਿੰਨਾ ਜ਼ਬਰਦਸਤ ਚੀਜ਼ ਹੈ, ਠੀਕ ਆ। ਅਤੇ ਕਿਉਂਕਿ ਇਹ ਤਾਂ ਬਹੁਤ ਜ਼ਬਰਦਸਤ ਮਤਲਬ ਬਹੁਤ ਹੀ ਖ਼ਰਾਬ ਚੀਜ਼ ਹੈ ਕਿ ਮਤਲਬ ਖਾਂਸੀ ਕਰਦੇ ਤੁਹਾਨੂੰ ਪਿਆਸ ਆ ਗਈ, ਤੁਹਾਨੂੰ ਬੇਹੋਸ਼ੀ ਹੋ ਗਈ, ਮੂੰਹ 'ਚੋਂ ਬਲੱਡ ਨਿਕਲਣ ਲੱਗ ਗਿਆ। ਸੋ ਇਹ ਬੜੀ ਡਰਾਉਣੀ ਚੀਜ਼ ਆ। ਇਹਦੇ ਵਿੱਚ ਤੁਹਾਨੂੰ ਇਹ ਜਿਹੜੀ ਹੈਗੀ ਯੋਗ ਫਾਇਦਾ ਕਰੂਗਾ। ਅਤੇ ਹਰ ਪ੍ਰਕਾਰ ਦੇ ਸਵਾਸ ਵਿੱਚ ਇਹ ਫਾਇਦੇਮੰਦ ਆ, ਠੀਕ ਹੈ ਜੀ। ਖੰਘ ਪੈਦਾ ਕਰਨ ਵਾਲੀ ਖਾਂਸੀ ਜਾਂ ਬੁਖਾਰ, ਸਾਹ ਰੋਗ ਅਤੇ ਜ਼ੁਕਾਮ ਵਿੱਚ ਵੀ ਇਹ ਬਹੁਤ ਲਾਭਕਾਰੀ ਹੁੰਦਾ, ਠੀਕ ਹੈ ਜੀ। ਸੋ ਇਹ ਸਭ ਇਹਦੇ ਫਾਇਦੇ ਆ ਜੀ, ਠੀਕ ਹੈ। ਅਤੇ ਹੁਣ ਆਪਾਂ ਕੁਆਂਟਿਟੀ ਕਿੱਦਾਂ ਲੈਣੀ ਆ। ਇੱਕ ਗੋਲੀ ਆਪਾਂ ਲੈਣੀ ਹੈ ਜੀ ਸਵੇਰੇ ਸ਼ਾਮ। ਇੱਕ ਗੋਲੀ ਸਵੇਰੇ, ਇੱਕ ਗੋਲੀ ਸ਼ਾਮ ਨੂੰ। 5 ਗ੍ਰਾਮ ਸ਼ਹਿਦ ਲੈ ਸਕਦੇ ਤੁਸੀਂ ਜਾਂ 5 ਗ੍ਰਾਮ ਅਦਰਕ ਦੇ ਰਸ ਨਾਲ ਲੈ ਕੇ ਉੱਪਰੋਂ ਗਰਮ ਦੁੱਧ ਪੀਣਾ ਚਾਹੀਦਾ ਹੈ, ਠੀਕ ਹੈ ਜੀ। ਸੋ ਇੱਕ ਗੋਲੀ ਸਵੇਰੇ ਸ਼ਾਮ ਆਪਾਂ ਲੈਣੀ ਆ। 5 ਗ੍ਰਾਮ ਸ਼ਹਿਦ ਜਾਂ 5 ਗ੍ਰਾਮ ਅਦਰਕ ਦੇ ਰਸ ਦੇ ਨਾਲ ਲੈ ਕੇ ਉੱਪਰੋਂ ਆਪਾਂ ਗਰਮ ਦੁੱਧ ਪੀ ਲੈਣਾ ਜੀ, ਠੀਕ ਹੈ। ਸੋ ਇਹ ਹੈ ਜੀ ਇਹਨੂੰ ਲੈਣ ਦਾ ਤਰੀਕਾ ਔਰ ਇਹਦੇ ਸਪੈਸੀਫਿਕੇਸ਼ਨ। ਅਤੇ ਬਾਕੀ ਜਿਨ੍ਹਾਂ ਨੂੰ ਇਹ ਪ੍ਰੋਬਲਮ, ਵੈਸੇ ਤਾਂ ਇਹ ਪ੍ਰੋਬਲਮ ਕਿਸੇ ਨੂੰ ਹੋਣੀ ਨਹੀਂ ਚਾਹੀਦੀ, ਬਟ ਜਿਨ੍ਹਾਂ ਨੂੰ ਹੈਗੀ ਆ ਉਹ ਲੋਕ ਇਹ ਲੈ ਕੇ ਅਤੇ ਨਾਲ ਇਹਦੇ 51 ਬਿਮਾਰੀਆਂ ਵਾਲਾ ਅਤੇ ਐਂਟੀ ਅਲਰਜਿਕ ਟੈਬਲੇਟ, ਠੀਕ ਹੈ ਜੀ, ਇਹ ਲੈ ਸਕਦੇ ਆ। ਐਂਟੀ ਅਲਰਜਿਕ ਦਾ ਵੀ ਆਪਾਂ ਗੱਲ ਕਰਾਂਗੇ ਅੱਗੇ, ਸਾਡਾ ਟੌਪਿਕ ਆਊਗਾ ਕਿ ਉਹ ਟੈਬਲੇਟ ਕੀ ਆ। ਅਤੇ ਇਹ ਤੁਸੀਂ ਕੰਬੋ ਲੈ ਕੇ ਔਰ 2 ਤੋਂ 3 ਮਹੀਨੇ ਦਾ ਕੋਰਸ ਆ ਜਿਹਨਾਂ ਨੂੰ ਇਹ ਪ੍ਰੋਬਲਮ ਹੈਗੀ ਹੈ। ਮੇ ਬੀ 4 ਮਹੀਨੇ, 5 ਮਹੀਨੇ, 6 ਮਹੀਨੇ ਵੀ ਅਗਰ ਆਪਾਂ ਖਾਈਏ ਕੋਈ ਪ੍ਰੋਬਲਮ ਨਹੀਂ, ਕਿਉਂਕਿ ਤੁਹਾਨੂੰ ਪਤਾ ਹੀ ਹੈ ਕਿ ਇਹ ਕੈਮੀਕਲ ਫ੍ਰੀ ਆ, ਇਹਦਾ ਕੋਈ ਨੁਕਸਾਨ ਨਹੀਂ ਆ, ਠੀਕ ਹੈ ਜੀ। ਅਤੇ ਤੁਸੀਂ ਬਹੁਤ ਬੜੇ ਢੰਗ ਨਾਲ ਠੀਕ ਹੋ ਸਕਦੇ ਹੋ। ਥੈਂਕ ਯੂ ਵੈਰੀ ਮੱਚ, ਲਵ ਯੂ ਆਲ। ਸੋਨੂ ਗੁਪਤਾ ਫਿਟਨੈਸ ਜ਼ਿੰਦਾਬਾਦ। ਅਤੇ ਮੈਂ ਲੀਗ ਤੋਂ ਹਟ ਕੇ ਵੀ ਕੁਝ ਕੰਮ ਕਰ ਰਿਹਾ ਔਰ ਤੁਸੀਂ ਉਹਨੂੰ ਬਹੁਤ ਸਰਾਹ ਰਹੇ ਆ, ਉਹਦੇ ਲਈ ਥੈਂਕ ਯੂ। ਮੈਨੂੰ ਉਮੀਦ ਨਹੀਂ ਸੀ ਕਿ ਤੁਸੀਂ ਮੇਰਾ ਕੰਮ ਨੂੰ ਇੰਨਾ ਵਧੀਆ ਢੰਗ ਨਾਲ ਦੇਖੋਗੇ, ਰਿਸਪੌਂਸ ਦਿਓਗੇ। ਅਤੇ ਬਾਕੀ ਕਿਉਂਕਿ ਜਦੋਂ ਤੁਹਾਨੂੰ ਸਪੋਰਟ ਮਿਲਦਾ ਨਾ, ਜਦੋਂ ਤੁਹਾਡੇ ਕੰਮ ਨੂੰ ਥੋੜ੍ਹਾ ਸਰਾਹਿਆ ਜਾਂਦਾ ਤਾਂ ਫਿਰ ਆਟੋਮੈਟਿਕਲੀ ਵਧੀਆ ਕੰਮ ਕਰਨ ਦੀ ਜਿਹੜੀ ਹੈਗੀ ਆ ਉਹ ਹਿੰਮਤ ਪੈਦਾ ਹੁੰਦੀ ਹੈ, ਠੀਕ ਹੈ। ਸੋ ਥੈਂਕ ਯੂ, ਲਵ ਯੂ ਆਲ। ਸੋਨੂ ਗੁਪਤਾ ਫਿਟਨੈਸ ਜ਼ਿੰਦਾਬਾਦ। ਚੈਨਲ ਨੂੰ 200 ਤੱਕ ਕਰ ਦਿਓ। 8 ਸਬਸਕ੍ਰਾਈਬਰ ਰਹਿੰਦੇ ਆ ਜੀ, ਮੈਨੂੰ ਪਤਾ ਬਹੁਤ ਜਲਦੀ ਕਰਦੇ ਤੁਸੀਂ। ਅਤੇ ਟੇਕ ਕੇਅਰ ਆਫ ਸੈਲਫ, ਬਾਏ। ਹੁਣ ਮੈਂ ਮਿਲੂੰਗਾ ਤੁਹਾਨੂੰ ਆਪਣੇ ਨੈਕਸਟ ਟੌਪਿਕ ਦੇ ਵਿੱਚ। ਤਦ ਤੱਕ ਲਈ ਆਪਣਾ ਧਿਆਨ ਰੱਖਿਓ। ਥੈਂਕ ਯੂ ਜੀ।